ਭਾਜੀ ਡੀਜ਼ਲ ਕਦੋਂ ਆਉਣ ਲੱਗ ਪਈ। Some kind of butterfly, baby. You give me midnight. You whip up my appetite. Don't leave me here high and dry. Oh, well, I don't wanna jinx it, baby, and twist myself at the spine. Don't wanna overthink it, baby. It's just twist your body and mine. Baby, you give me ice and fire. You're giving me wind and rain. You're some kind of butterfly. Baby, you give me midnight. You whip up my appetite. Don't leave me here high and dry. Oh, but I don't wanna jinx it, baby. Let's not get ahead of my time. Oh, but I don't wanna miss you, baby. So I stand up and speak my mind. Oh. ਬੱਲੂ bro in the house baby। ਕੋਟ ਪੈਂਟ ਪਾ ਕੇ ਪੂਰੀ ਐਨਕਾਂ ਉਨਕਾਂ ਲਾ ਕੇ ਚੱਲਾ ਅੱਜ ਮੁੰਡਾ ਤਰਨ ਤਰਨ ਵਿਆਹ ਦੇਖਣ ਵੇ। ਦੇਖੇਗੇ ਮੈਂ ਵੀ ਹੁਣ ਭਰਾ ਨੇ ਸੱਦਿਆ ਜਮਾ। ਵੈਲਕਮ। ਲੋ ਜੀ ਆਪਾਂ ਰੈਡੀ ਰੂਡੀ ਹੋ ਕੇ ਹੋ ਗਏ ਆ ਤਿਆਰ। ਚੱਲੀਏ ਵੀ ਹੁਣ ਆਪਾਂ ਤਰਨ ਤਰਨ ਸੈਣੀ ਦੇ ਭਰਾ ਦਾ ਵਿਆਹ ਜਿਹੜਾ ਕਾਲਿੰਗ ਹਾਕਾ ਮਾਰ ਰਿਹਾ ਵਾ। ਬੱਲੂ ਭਰਾ ਹਾਂਜੀ ਹਨੀ ਭਰਾ ਦੇ ਦੇ ਕੀ ਕਹਿੰਦਾ ਹੁਣ ਤੈਨੂੰ ਕੀ ਕਰਦਾ ਕੀ ਪਿਆ ਚੋਈ ਨਾ ਖਾ ਰਿਹਾ ਆ ਬੱਲੇ ਬੱਲੇ ਕੀ ਆ ਗਿਆ ਨਵੀਂ ਉਹ ਭੈਣ ਦੀ ਆ ਉਹ ਤੇ ਤਾਂ ਬਲੇ ਹਾਂ ਸ਼ਰਟ ਲੈਣੀ ਉਥੋਂ ਨੂਰ ਮੇਰੇ ਨਵੀਂ ਤੇ ਬੜਾ ਲਾ ਸ਼ਰਟ ਲੈਣੀ ਆ ਹੋਰ ਐਵੇਂ ਕਿਦਾਂ ਉਹ ਬੱਬਾ ਖਰਾ ਦੇ ਲੱਗਣ ਡਿਆ ਵਾ ਦੇਖਿਆ ਆਲਾ ਮੈਂ ਕੱਪੜੇ ਲੈ ਹੀ ਨਹੀਂ ਆਗੇ ਟਾਈਮ ਨਹੀਂ ਲੱਗਾ ਨੋਰ ਤੇ ਟਾਈਮ ਤਾਂ ਮੇਰਾ ਵਧੀਆ ਵਧੀਆ ਭਰਾ ਕਿਦਾਂ ਹਾਲ ਚਾਲ ਘੈਂਟ ਛੈਂਟ ਵਧੀਆ ਮੈਂ ਆਲਾ ਕਰਦੇ ਖੜੋ ਤੇ ਆਨੂੰ ਮੈਂ ਖਾਲੀ ਕਰਨਾ ਇਹਦੇ ਕੱਪੜੇ ਪ੍ਰੈਸ ਕਰਨੇ ਪਏ ਭਰਾਵਾ ਆਹ ਉਹ ਘੜੇ ਜੇ ਰੱਖੇ ਹੁੰਦੇ ਨਾ ਨਹੀਂ ਸੁਣੀ ਰਾਦੀਆਂ ਇਦਾਂ ਲਈਆਂ ਮੈਂ ਤਿੰਨ ਚਾਰ ਬਹੁਤ ਖਰਾ ਲੱਗਦਾ ਭਰਾ ਸ਼ਰਟ ਲੈਣੀ ਉੱਪਰ ਇਹ ਵਧੀਆ ਲੱਗਦੀ ਹਾਂ ਹੁੰਦੇ ਆ ਬੰਦੇ ਖਰੇ ਜਿੱਦਣ ਵਿਆਹ ਜਾਣਾ ਹੁੰਦਾ ਉਦੋਂ ਸ਼ਰਟਾਂ ਲੈਂਦੇ ਇਹ ਸਹੀ ਗੱਲ ਆ ਮੈਨੂੰ ਕੱਪੜੇ ਮੈਨੂੰ ਰਾਤੀ ਪੈਦੀ ਜਾਇਆ ਕਹਿੰਦਾ ਯਾਰ ਕੱਪੜੇ ਮੈਂ ਤਾਂ ਲੈ ਇਹਨੂੰ ਕਿਹਾ ਮੈਂ ਕਿ ਤੂੰ ਲੈ ਲੈ ਕੱਪੜੇ ਵਾਲਾ ਮੈਂ ਲੈ ਆਇਆ ਮੈਂ ਕਿਹੜਾ ਲੈ ਆਇਆ ਮਮਾ ਕੋਟ ਪੈਂਟ ਪਾ ਕੇ ਆਇਆ ਉਹਦੀ ਟੌਰ ਕੱਢ ਕੇ ਦੇ ਲਾ ਹਨੀ ਇਹ ਸਹੀ ਗੱਲ ਹੈ ਟੌਰ ਦਾ ਪੁਰਾਣੇ ਕੱਪੜੇ ਵਾਲਾ ਭਰਾ ਮੇਰੇ 7-8 ਫੁੱਟ ਹੋਣੀ ਆ ਇਹ ਕੱਪੜੇ 7 ਉਹ ਵੀ ਫਾਈਨਲੀ ਆ ਗਿਆ ਸਾਡਾ ਯੂਕੇ ਰਿਜ਼ੋਰਟ ਤੇ ਓਲੀ ਇੱਧਰ ਆਇਆ ਤਾਂ ਆਪਾਂ ਬਾਲੀ ਦੇ ਨਾਲ ਜਾਣਾ ਮੁਰਗਾ ਖਾਣ ਚੱਲ ਸਹੀ ਆ ਬ్రో ਹਾਂਜੀ ਖਰਚਣਾ ਓਏ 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 ਬੋਲੂ ਕਾਲੇ ਰਸਗੁੱਲੇ ਪਾਲਾ ਕਾਲੇ ਟੇਸਟੀ ਖਾ ਲੈਣੇ ਭਰਾ ਦੋ ਹੀ ਰੱਖ ਲਾ ਡੱਬਾ ਹੀ ਛੱਡਦਾ ਪਏ ਜੋਗੇ ਨੂੰ
ਬਟ ਔਰ ਤਾਂ ਬੱਲੂ ਤੇਰੀ ਆ ਹੀ ਤਾਂ ਮਾਮਾ ਕਾਫੀ ਲੱਗਣਾ ਮੇਰੇ ਅੱਗੇ ਹਾਂ ਕਹਿੰਦਾ ਕਲਾ ਕਿ ਕਰੇਲੇ ਵਾਲੀ ਬਰਫੀ ਉਹ ਭਾਈ ਕਹਿੰਦਾ ਜੇ ਕਰੇਲੇ ਵਾਲੀ ਬਰਫੀ ਨਹੀਂ ਹੈਗੀ ਕਹਿੰਦਾ ਉਹ ਸਾਰੇ ਨੇ ਐਨਕਾਂ ਲਾਈਆਂ ਨਾ ਤਾਂ ਨਹੀਂ ਦੇ ਦਿਆ ਇਹਨੂੰ ਜਗਰੇਲਾ ਪਾਪਾ ਇਹ ਸ਼ਗਨ ਨਹੀਂ ਦੇਣਾ ਬਸ ਸਮੋਸੇ ਖਾਈ ਜਾਣੀ ਪਾਲਾ ਦੋ ਪਾਲਾ ਹੋਰ ਉਹ ਦਿਖਾਈ ਦਿਖਾਈ ਡਾਈ ਨਾ ਹੋ ਦੇ ਡਾਇਮੰਡ ਲਾ ਡਾਇਮੰਡ ਉਹ ਲਾਈ ਮਣੀ ਲਾਈ ਪੱਕਾ ਵੇ ਟਾਈ ਛੱਡਦੇ ਹੁਣ ਸਾਡਾ ਖੱਦਰ ਵਾਲਾ ਕੋਟ ਵੀ ਛੱਡ ਦੇ 25 ਦਾ ਪਤਾ ਕੱਟ ਲਾ ਉਹ ਭਾਪੇ ਦਾ ਖੁੱਲਾ ਸੀ ਤਾਏ ਦਾ ਮੀਟਿੰਗ ਕਰਾਉਣ ਨੂੰ 25 ਦਾ ਲਾ ਤਾਏ ਦਾ ਪਾ ਗਿਆ ਤਾਏ ਦਾ ਖੁੱਲਾ ਕਰਾਉਣ ਨੂੰ 25 ਦਾ ਲੈ ਰਿਹਾ ਅੱਛਾ ਲੰਬਾ ਹੋਇਆ ਇੰਨਾ ਘਟਾਇਆ ਕਰੂਗਾ ਕੀ ਕਰਨ ਲੱਗਾ ਓਏ ਹਣੀ ਯਾਰ ਮਾਮਾ ਕੇ ਕੰਮ ਤੇ ਵੀ ਲਾ ਦੀ ਓ ਸੋਨੀਏ ਤਾਇਆ ਲਾ ਕੇ ਰੱਖ ਸੜ ਨਹੀਂ ਤਾਏ ਦੀ ਨਹੀਂ ਤਾਏ ਦੀ ਗੱਲ ਵੱਖਰੀ ਆ ਹਣੀ ਨੂੰ ਪੰਪ ਸਾਰਾ ਸਵੇਰੇ ਜਗਾ ਦਿੱਤਾ ਹੁੰਦਾ ਸ਼ਰਟ ਬਹੁਤ ਵਧੀਆ ਭਾਜੀ ਮੈਂ ਤਾਇਆ ਰੱਖ ਲਾ ਕੇ ਆ ਭਾਜੀ ਵਾਲੀ ਪਾ ਗਿਆ ਗੁੱਡੀ ਬੁੱਲੀ ਪਾਸੇ ਹੋ ਜਾ ਆ ਦੇ ਕੱਪੜੇ ਲਾਉਣ ਆ ਗਰਮੀ ਆ ਮੈਂ ਕਿਹਾ ਆ ਦੇਖ ਤੁਹਾਡੇ ਠੰਡੀ ਜੀ ਥੋੜੀ ਜੀ ਕਹਿੰਦਾ ਹੋਰ ਕਰ ਲਾ ਜੇ ਕਰ ਲਈ ਫੇ ਹੋਰ ਕਰ ਲਈ ਕਿੰਨੇ ਪੈਸੇ ਲੈ ਇਹਦਾ 60 ਰੁਪਏ ਲੈ 60 ਰੁਪਏ ਮੈਂ 55 ਦੀ ਲੈ ਗਿਆ ਕਿਹਾ ਨਹੀਂ ਭਾਈ 60 ਰੁਪਏ ਦੀ ਦੇ ਦੇ ਕਰਮ ਗੱਲ ਆ ਸਾਲਿਆ ਮੇਰੀ ਚੀਅਰਸ